saga ga pare ma ga ma ga pa dha ma pa ga re ga ma ga sa re dha re sa pa dha ga ba da sa dha sa re dha re sa ni ba da ni da ba pa dha ma ga re ga ma ga re ga re sa ਤੈਨੂੰ ਇਲਮ ਦਾ ਬੜਾ ਆਨੰਦ ਬੀਬਾ ਤੈਨੂੰ ਇਲਮ ਦਾ ਬੜਾ ਆਨੰਦ ਬੀਬਾ ਗੱਲ ਅਮਲ ਦੀ ਨਹੀਂ ਗੱਲ ਅਮਲ ਦੀ ਨਹੀਂ ਪਸੰਦ ਬੀਬਾ ਉਹ ਗੱਲ ਅਮਲ ਦੀ ਨਹੀਂ ਉਹ ਪਸੰਦ ਬੀਬਾ ਤੈਨੂੰ ਇਲਮ ਦਾ ਬੜਾ ਆਨੰਦ ਬੀਬਾ ਅੱਗੇ ਉਹਨਾਂ ਨੇ ਲਿਖਿਆ ਜੀ ਉਹ ਕਹਿੰਦੇ ਤੂੰ ਚਰਖਾ ਚਰਖਾ ਪੜ ਛੱਡਿਆ ਉਹਦਾ ਨਕਸ਼ਾ ਮਨ ਵਿੱਚ ਜੜ ਛੱਡਿਆ ਤੂੰ ਚਰਖਾ ਚਰਖਾ ਪੜ ਛੱਡਿਆ ਤੇ ਉਹਦਾ ਨਕਸ਼ਾ ਮਨ ਵਿੱਚ ਜੜ ਛੱਡਿਆ ਦੱਸ ਕਿਵੇਂ ਬਣੂਗੀ ਫੁਲਕਾਰੀ ਉਹ ਦੱਸ ਕਿਵੇਂ ਬਣੂਗੀ ਫੁਲਕਾਰੀ ਉਹ ਜਦ ਕੱਤਿਆ ਨਾ ਕੋਈ ਤੰਦ ਬੀਬਾ ਤੈਨੂੰ ਇਲਮ ਦਾ ਬੜਾ ਆਨੰਦ ਬੀਬਾ ਪਰ ਗੱਲ ਅਮਲ ਦੀ ਨਹੀਂ ਪਸੰਦ ਬੀਬਾ ਇਹਨਾਂ ਲਾਈਨਾਂ ਨਾਲ ਇੱਕ ਮੇਲ ਖਾਦੀ ਗੱਲ ਮੇਰੇ ਦਿਮਾਗ 'ਚ ਆਈ ਆਪਾਂ ਲਾਈਨ ਪੜ੍ਹ ਰਹੇ ਹਾਂ ਕਿ ਤੈਨੂੰ ਇਲਮ ਦਾ ਬੜਾ ਆਨੰਦ ਜਿਵੇਂ ਅੱਜ ਕੱਲ੍ਹ ਦੁਨੀਆ 'ਚ ਮੇਰੇ ਵਰਗਿਆਂ ਨੂੰ ਫੋਕਾ ਗਿਆਨ ਘੋਟਣ ਦੀ ਬੜੀ ਆਦਤ ਪਈ ਵੀ ਹੈ ਪਰ ਉਹਦੇ 'ਤੇ ਜੇ ਪ੍ਰੈਕਟੀਕਲ ਹੋ ਜੇ ਤਾਂ ਕਹਿੰਦੇ ਹੁੰਦੇ ਆ ਕਿ ਆਨੰਦ ਆ ਗਿਆ ਆਨੰਦ ਆ ਗਿਆ ਤਾਂ ਦੋ ਕਰੈਕਟਰ ਇਸ ਵੇਲੇ ਮੇਰੇ ਦਿਮਾਗ 'ਚ ਆ ਰਹੇ ਆ ਇੱਕ ਤਾਨਸੇਨ ਇੱਕ ਉਹਨਾਂ ਦਾ ਉਸਤਾਦ ਹਰੀਦਾਸ ਤਾਂ ਇੱਕ ਵਾਰੀ ਰਾਜੇ ਨੇ ਤਾਨਸੇਨ ਨੂੰ ਕਿਹਾ ਕਹਿੰਦਾ ਤਾਨਸੇਨ ਤੂੰ ਇੰਨਾ ਅੱਛਾ ਗਾਉਣਾ ਹੈ ਆਪਣੇ ਰਾਗਾਂ ਨਾਲ ਤੂੰ ਕੁਦਰਤ ਨੂੰ ਵਸ 'ਚ ਕਰਦਾ ਹੈ ਇਤਿਹਾਸ ਬੋਲਦਾ ਹੈ ਕਹਿੰਦੇ ਤੇਰਾ ਉਸਤਾਦ ਕਿੱਦਾਂ ਦਾ ਹੋਊਗਾ ਤੇਰਾ ਉਸਤਾਦ ਕਿੱਦਾਂ ਦਾ ਹੈ ਉਹਨੂੰ ਕਦੇ ਦਰਬਾਰ 'ਚ ਸੱਦ ਉਹਨੂੰ ਵੀ ਕਦੇ ਗਵਾ ਤਾਂ ਹਜ਼ੂਰ ਤਾਨਸੇਨ ਨੇ ਜਵਾਬ ਦਿੱਤਾ ਉਹ ਕਹਿੰਦੇ ਰਾਜਨ ਮੈਂ ਤੁਹਾਡੀਆਂ ਮੋਹਰਾਂ ਦਾ ਮੁਹਤਾਜ ਹਾਂ ਮੈਂ ਤੁਹਾਡੀਆਂ ਮੋਹਰਾਂ ਸਦਕੇ ਉਹਨਾਂ ਦੇ ਬਦਲੇ ਮੈਂ ਇੱਥੇ ਤੁਹਾਡੇ ਦਰਬਾਰ 'ਚ ਗਾਉਣਾ ਹੈ ਪਰ ਜਿਹੜਾ ਮੇਰਾ ਉਸਤਾਦ ਹੈ ਨਾ ਹਰੀਦਾਸ ਉਹ ਸਿਰਫ ਤੇ ਸਿਰਫ ਉਸ ਖਸਮ ਲਈ ਗਾਉਂਦਾ ਹੈ ਉਸ ਖਸਮ ਲਈ ਗਾਉਂਦਾ ਉਹ ਤੁਹਾਡੀਆਂ ਮੋਹਰਾਂ ਦਾ ਤੁਹਾਡੀ ਮਾਇਆ ਦਾ ਮੁਹਤਾਜ ਨਹੀਂ ਹੈ ਇੱਥੇ ਗੱਲ ਟੁਕਦੀ ਹੈ ਕਿ ਉਹਨਾਂ ਨੇ ਉਹ ਗਾਇਆ ਹੈ ਉਹਨਾਂ ਨੂੰ ਇਲਮ ਵੀ ਸੀ ਉਹਨਾਂ ਨੇ ਅਮਲ ਵੀ ਕੀਤਾ ਹੈ ਕਿਉਂਕਿ ਸੰਗੀਤ ਜਿੱਥੇ ਇਹਦੀ ਲਾਸਟ ਤੰਦ ਜਾ ਕੇ ਰੁਕਦੀ ਹੈ ਉੱਥੇ ਤਾਂ ਇਹੀ ਹੈ ਕਿ ਸੰਗੀਤ ਮਾਲਕ ਤੱਕ ਜਾਣ ਦਾ ਇੱਕ ਜ਼ਰੀਆ ਹੈ ਠੀਕ ਹੈ ਸਾਡੇ ਵਰਗਿਆਂ ਨੇ ਰੁਜ਼ਗਾਰ ਧੰਦੇ ਬਣਾ ਰੱਖੇ ਹੈ ਇਹ ਵੱਖਰੀ ਗੱਲ ਹੈ ਪਰ ਅਖੀਰ ਤੇ ਆ ਕੇ ਜਿਹੜੀ ਹਕੀਕਤ ਬੋਲਦੀ ਹੈ ਜਿੱਥੇ ਲੂੰ ਕੰਡੇ ਖੜੇ ਹੁੰਦੇ ਆ ਬਾਬਾ ਤਾਂ ਉੱਥੇ ਤਾਂ ਇਹੀ ਹੈ ਕਿ ਸੰਗੀਤ ਉਸ ਰੱਬ ਨਾਲ ਮਿਲਣ ਦੀ ਇੱਕ ਵਿਧ ਹੈ ਠੀਕ ਹੈ ਸਿਸਟਮ ਬਦਲਦੇ ਕਿਤੇ ਕਹਾਣੀ ਹੋਰ ਪਹੁੰਚ ਗਈ ਹੈ ਪਰ ਸੱਚ ਹੀ ਹੈ ਇਹ ਸੱਚ ਤੋਂ ਅਸੀਂ ਮੁੱਕਰ ਨਹੀਂ ਸਕਦੇ
ਤਾਂ ਉਸ ਵੇਲੇ ਕੀ ਖੂਹ ਦੀ ਤਸਵੀਰ ਬਣਾਈ ਤਾਂ ਖੂਹ ਦੀ ਤਸਵੀਰ ਬਣਾ ਲਈ। ਕੀ ਕੀਤਾ ਤੇ ਵਿੱਚ ਕਮਰੇ ਜਾ ਲਟਕਾਈ ਤਾਂ ਖੂਹ ਦੀ ਤਸਵੀਰ ਬਣਾਈ ਤਾਂ ਵਿੱਚ ਕਮਰੇ ਜਾ ਲਟਕਾਈ ਤਾਂ ਤੇਰੀ ਪਿਆਸ ਨਾਲ ਜਿੰਦ ਮੁੱਕ ਚੱਲੀ। ਹੁਣ ਗੱਲ ਕਿੱਥੇ ਬਣੀ? ਉਹ ਬੰਦੇ ਨੇ ਖੂਹ ਦੀ ਤਸਵੀਰ ਇੱਕ ਸਟਰਕਚਰ ਬਣਾ ਲਿਆ, ਕਮਰੇ 'ਚ ਵੀ ਲਾ ਲਈ। ਆਖਿਰ 'ਚ ਸ਼ੇਰ ਕਹਿੰਦਾ ਤੇਰੀ ਪਿਆਸ ਨਾਲ ਜਿੰਦ ਮੁੱਕ ਚੱਲੀ, ਪਰ ਪਾਣੀ ਦਾ ਨਹੀਂ ਪ੍ਰਬੰਧ ਬੀਬਾ। ਉਹ ਤੈਨੂੰ ਇਲਮ ਦਾ ਬੜਾ ਆਨੰਦ ਬੀਬਾ, ਗੱਲ ਅਮਲ ਦੀ ਨਹੀਂ ਪਸੰਦ ਬੀਬਾ। ਰਾਮ ਜੀਵਾ। ਗਰੇਵਾਲ ਸਾਹਿਬ, ਸਾਨੂੰ ਤੁਹਾਡਾ ਇਹ ਰੂਪ ਪਤਾ ਹੀ ਨਹੀਂ ਸੀ। ਅਰੇ ਬਾਬਾ ਨਹੀਂ, ਮੈਨੂੰ ਇੰਨਾ ਸਿਰ ਨਾ ਚੜਾਓ। ਨਹੀਂ, ਕਮਾਲ ਹੈ ਯਾਰ, ਕਮਾਲ ਹੈ। ਗੋਡ ਬਲੈਸ, ਤੁਸੀਂ ਜਿਉਂਦੇ ਰਹੋ, ਮਾਲਕ ਤੁਹਾਡੀਆਂ ਕਰੋੜ ਸਾਲ ਉਮਰ ਕਰੇ। ਤੁਹਾਡੀ ਆਵਾਜ਼ ਦੇ ਵਿੱਚ ਫਕੀਰੀ ਹੈ, ਇਲਾਹੀ ਆਵਾਜ਼, ਦਿਲ ਤੇ ਅਸਰ ਕਰਦੀ ਹੈ। ਮੰਤਰ ਮੁਗਧ ਹੋ ਗਏ। क्या बात है, दिलों जोरदार ताड़ियां जी कंवर गरेवाल जी। ਤੇ ਉਹਦਾ ਨਕਸ਼ਾ ਮਨ ਵਿੱਚ ਜੜ ਛੱਡਿਆ, ਦੱਸ